ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗੀ ਹੈ ਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਕਾਰ ਹੈ ਉਹ ਬਿਲਕੁਲ ਹੀ ਪੂਰੇ ਤਰੀਕੇ ਦੇ ਨਾਲ ਭੰਨੀ ਗਈ ਹੈ, ਚਕਨਾ ਚੂਰ ਹੋ ਗਈ ਹੈ। ਤਿੰਨ ਨੌਜਵਾਨ ਇਸ ਕਾਰ ਦੇ ਵਿੱਚ ਸਵਾਰ ਦੱਸੇ ਜਾ ਰਹੇ ਸਨ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਸ ਸਮੇਂ ਰੋਡ ਦੇ ਉੱਤੇ ਕਾਫ਼ੀ ਜ਼ਿਆਦਾ ਭੀੜ ਸੀ, ਪਰ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਬੇਹੱਦ ਹੀ ਭਿਆਨਕ ਸੜਕ ਹਾਦਸਾ ਇਸ ਨੂੰ ਕਿਹਾ ਜਾ ਸਕਦਾ, ਕਿਉਂਕਿ ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗ ਗਈ ਹੈ। ਤਿੰਨ ਨੌਜਵਾਨ ਇਸ ਕਾਰ ਦੇ ਵਿੱਚ ਸਵਾਰ ਸਨ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਕਾਰ ਹੇਠਾਂ ਡਿੱਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀਆਂ ਚਾਰੋਂ ਹੀ ਖਿੜਕੀਆਂ ਲੌਕ ਹੋ ਜਾਂਦੀਆਂ ਨੇ। ਕਿਹਾ ਜਾ ਰਿਹਾ ਕਿ ਦਰਵਾਜ਼ੇ ਭੰਨ ਕੇ ਇਸ ਦੇ ਵਿੱਚੋਂ ਤੀ ਜੋ ਨੌਜਵਾਨ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ, ਜਿਨ੍ਹਾਂ ਦੀ ਹਾਲਤ ਕਾਫ਼ੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਖਬਰ ਗੁਰੂਗ੍ਰਾਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ। ਪੁਲਿਸ ਦੀ ਜੋ ਰੇਲਿੰਗ ਹੁੰਦੀ ਹੈ ਉਸ ਨੂੰ ਤੋੜਦੇ ਹੋਏ ਇਹ ਕਾਰ ਕਈ ਫੁੱਟ ਉਚਾਈ ਤੋਂ ਹੇਠਾਂ ਡਿੱਗਦੀ ਹੈ, ਜਿਸ ਤੋਂ ਬਾਅਦ ਇਹ ਕਾਰ ਹੇਠਾਂ ਡਿੱਗਣ ਤੋਂ ਬਾਅਦ ਮੁੱਦੀ ਹੋ ਜਾਂਦੀ ਹੈ। ਮੁੱਦੇ ਹੋਣ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਜੋ ਸਵਾਰ ਹੁੰਦੇ ਨੇ ਜੋ ਨੌਜਵਾਨ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ ਗੁਰੂਗ੍ਰਾਮ ਤੋਂ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗੀ ਹੈ। सर जब हमारे को सूचना मिली थी कि आप फ्लाईओवर से गाड़ी टूट चुकी है, जैसे ही हम पहुंचे उससे पहले इनको यहाँ से ले जाया जा चुका था, तो जैसे ही आम आदमी से और पुलिस डिपार्टमेंट से सूचना मिली थी इनको मैडम का ले लिया है, बाकी बता रहे थे अभी एक बंदे को थोड़ी ज्यादा छोड़ नहीं पा रहे। कितने लोग थे गाड़ी में? तीन लोग बता रहे हैं। किस तरफ से आ रही थी गाड़ी? ये दिल्ली टू जयपुर। दिल्ली तो वैसे में गाड़ी ले जाया जा रहा है, सर हमारी जो रिस्पॉन्सिबिलिटी होती है गाइड गाड़ी को साइड करेंगे हम हाईवे से, ताकि भीड़ न हो, कोई और हादसा ना हो, जबकि हम इसको साइड कर देंगे। बाकी का प्रोसीजर जो है डिपार्टमेंट जो बोलेगा वो। कोई और गाड़ी सर अभी कुछ नहीं बता सकते जब तक सर कुछ नहीं बता सकते रफ्तार का, क्योंकि हम जब पहुंचे तब गाड़ी अभी हुआ था थोड़ी देर पहले ही हुआ था। कहाँ पर पड़ी गाड़ी? ये गाड़ी यहाँ पुलिस रुकते रुकते कितने लोग सवार थे? तीन। तो कैसे भिजवा गाड़ी को, कैसे खुलवाया गया, गाड़ी कैसे निकाला गया लोगों को? कोई पूछा मैं यहाँ नहीं था। अच्छा नहीं, पॉइंट आप ही का है? नहीं मेरा पास नहीं है, मैं चरोल बॉर्डर से आया। अच्छा आपको आप कैसे सूचना मिली कि क्या कुछ हुआ है? टेलीफोन के द्वारा सूचना मिलती थी, हम वहाँ से मदद करने के लिए आगे हॉस्पिटल भेज दिए। हॉस्पिटल अंदर भेज दिए, हालत कैसी है उनके? भाई उसके बारे में तो मैं कुछ नहीं बता सकता। ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗੀ ਹੈ ਅਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਕਾਰ ਹੈ ਉਹ ਬਿਲਕੁਲ ਹੀ ਪੂਰੇ ਤਰੀਕੇ ਦੇ ਨਾਲ ਭੰਨੀ ਗਈ ਹੈ, ਚਕਨਾ ਚੂਰ ਹੋ ਗਈ ਹੈ। ਤਿੰਨ ਨੌਜਵਾਨ ਇਸ ਕਾਰ ਦੇ ਵਿੱਚ ਸਵਾਰ ਦੱਸੇ ਜਾ ਰਹੇ ਸਨ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਸ ਸਮੇਂ ਰੋਡ ਦੇ ਉੱਤੇ ਕਾਫ਼ੀ ਜ਼ਿਆਦਾ ਭੀੜ ਸੀ, ਪਰ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਬੇਹੱਦ ਹੀ ਭਿਆਨਕ ਸੜਕ ਹਾਦਸਾ ਇਸ ਨੂੰ ਕਿਹਾ ਜਾ ਸਕਦਾ, ਕਿਉਂਕਿ ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗ ਗਈ ਹੈ। ਤਿੰਨ ਨੌਜਵਾਨ ਇਸ ਕਾਰ ਦੇ ਵਿੱਚ ਸਵਾਰ ਸਨ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਕਾਰ ਹੇਠਾਂ ਡਿੱਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀਆਂ ਚਾਰੋਂ ਹੀ ਖਿੜਕੀਆਂ ਲੌਕ ਹੋ ਜਾਂਦੀਆਂ ਨੇ। ਕਿਹਾ ਜਾ ਰਿਹਾ ਕਿ ਦਰਵਾਜ਼ੇ ਭੰਨ ਕੇ ਇਸ ਦੇ ਵਿੱਚੋਂ ਤੀ ਜੋ ਨੌਜਵਾਨ ਸੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਜਿਨ੍ਹਾਂ ਦੀ ਹਾਲਤ ਕਾਫ਼ੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਖਬਰ ਗੁਰੂਗ੍ਰਾਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ। ਪੁਲਿਸ ਦੀ ਜੋ ਰੇਲਿੰਗ ਹੁੰਦੀ ਹੈ ਉਸ ਨੂੰ ਤੋੜਦੇ ਹੋਏ ਇਹ ਕਾਰ ਕਈ ਫੁੱਟ ਉਚਾਈ ਤੋਂ
ਹੇਠਾਂ ਡਿੱਗਦੀ ਹੈ, ਜਿਸ ਤੋਂ ਬਾਅਦ ਇਹ ਕਾਰ ਹੇਠਾਂ ਡਿੱਗਣ ਤੋਂ ਬਾਅਦ ਮੁੱਦੀ ਹੋ ਜਾਂਦੀ ਹੈ। ਮੁੱਦੇ ਹੋਣ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਜੋ ਸਵਾਰ ਹੁੰਦੇ ਨੇ, ਜੋ ਨੌਜਵਾਨ, ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ ਗੁਰੂਗ੍ਰਾਮ ਤੋਂ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਕਾਰ ਪੁਲ ਤੋਂ ਹੇਠਾਂ ਡਿੱਗੀ ਹੈ। ਸਰ ਜਬ ਹਮਾਰੇ ਕੋ ਸੂਚਨਾ ਮਿਲੀ ਥੀ ਕਿ ਫਲਾਈਓਵਰ ਸੇ ਗਾੜੀ ਟੁੱਟ ਚੁੱਕੀ ਹੈ, ਜੈਸੇ ਹੀ ਪਹੁੰਚੇ ਉਸਕੇ ਪਹਿਲੇ ਇਨਕੋ ਯਹਾਂ ਸੇ ਲੈ ਜਾਇਆ ਜਾ ਚੁੱਕਾ ਥਾ, ਤੋ ਜੈਸੇ ਹੀ ਆਮ ਆਦਮੀ ਸੇ ਔਰ ਪੁਲਿਸ ਡਿਪਾਰਟਮੈਂਟ ਸੇ ਸੂਚਨਾ ਮਿਲੀ ਕਿ ਮੈਂ ਬੰਦਾ ਲੈ ਗਿਆ ਹੈ, ਬਾਕੀ ਪੁਲਿਸ ਬਤਾ ਰਹੇ ਥੇ ਕਿ ਇੱਕ ਬੰਦੇ ਕੋ ਥੋੜੀ ਜ਼ਿਆਦਾ ਚੋਰੀ ਹੋਈ। ਕਿੰਨੇ ਲੋਕ ਥੇ ਗਾੜੀ ਮੈਂ? ਤਿੰਨ ਲੋਕ ਬਤਾ ਰਹੇ। ਜਿਸ ਤਰ੍ਹਾਂ ਸਾਰੀ ਗਾੜੀ ਹੈ? ਇਹ ਦਿੱਲੀ ਤੋਂ ਜਾ ਪੁਲਿਸ ਦਿੱਲੀ ਤੋਂ। ਤੋ ਵੈਸੇ ਮੈਂ ਗਾੜੀ ਲੈ ਜਾ ਰਿਹਾ ਹਾਂ, सर हमारी जो रिस्पॉन्सिबिलिटी होती है गाइड, गाड़ी को साइड करेंगे हम हाईवे से, ताकि भीड़ न हो, कोई और हादसा ना हो, हम इसको साइड कर देंगे। बाकी का प्रोसीजर जो है डिपार्टमेंट जो बोलेगा वो। कोई और गाड़ी सर अभी कुछ नहीं बता सकते जब तक क्या को, रही सर कुछ नहीं बता सकते रफ्तार का, क्योंकि हम जब पहुंचे तो गाड़ी नीचे गिरी थी। ये अभी अभी हुआ था थोड़ी देर पहले ही हुआ था। साइड की गाड़ी ये पड़ी साइड जा रही थी, दिल्ली साइड, दिल्ली साइड की। तुमने कहां आकर पड़ी गाड़ी? ये गाड़ी यहाँ पुलिस रुकते रुकते कितने लोग सवार थे? तीन। तो कैसे भिजवा गाड़ी को, कैसे खुलवाया गया, गाड़ी कैसे निकाला गया लोगों को? कोई पूछता मैं यहाँ नहीं था। अच्छा नहीं, पॉइंट आप ही का है? नहीं मेरा पास नहीं है, मैं चरोल बॉर्डर से आया। अच्छा आपको, आप कैसे सूचना मिली कि क्या कुछ हुआ है? टेलीफोन के द्वारा सूचना मिलती थी, हम वहाँ से मदद करने के लिए आगे हॉस्पिटल में भेज दिए। हॉस्पिटल में भेज दिए, हालत कैसी है उनके? भाई उसके बारे में तो मैं कुछ नहीं बता सकता।